ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ। ਹੋਪ ਕਰਦਾ ਤੁਸੀਂ ਮੇਰੇ ਵਾਂਗੂ ਠੀਕ ਹੋਵੋਗੇ। ਸੋ ਅੱਜ ਦਾ ਜਿਹੜਾ ਵਲੌਗ ਹੈ ਜੀ ਉਹ ਖੇਤਾਂ 'ਚੋਂ ਸਟਾਰਟ ਕਰ ਰਹੇ ਹਾਂ। ਵਲੌਗ ਬਹੁਤ ਸਾਰੇ ਆਉਣੇ ਸੀ ਪਰ ਕਹਿੰਦੇ ਨਾ ਆਲਸ ਬੰਦੇ ਨੂੰ ਮਾਰ ਜਾਂਦਾ, ਤਾਂ ਮੈਨੂੰ ਵੀ ਆਲਸ ਬੜਾ ਅਤੇ ਜਿਸ ਕਰਕੇ ਮੈਂ ਵੀਡੀਓ ਮਤਲਬ ਬਣਾਉਣ 'ਚ ਘੋਲ ਹੀ ਕਰਦਾ ਰਿਹਾ। ਪਹਿਲਾਂ ਆਪਾਂ ਉਹ ਪਰੇ ਜੇ ਤੁਹਾਨੂੰ ਦਿਖ ਰਿਹਾ ਸਫੈਦੇ ਤੋਂ ਪਰੇ ਵਾਲੀ ਜਗ੍ਹਾ 10 ਕਿੱਲੇ ਉਹ ਦੋਰ ਕੀਤੇ ਆ ਹੈਰੋਂ ਦੇ, ਜੀਰੀ ਦੇ ਉਹ ਸਬਜ਼ੀ ਦਾ ਵੱਢ ਸੀ, ਇਹ ਜੀਰੀ ਦਾ ਵੱਢ ਆ ਜਿਹੜਾ ਹੁਣ ਕਰ ਰਹੇ ਹਾਂ ਆਪਾਂ। ਸੋ ਅੱਜ ਦੇ ਵਲੌਗ ਦੇ ਅੰਦਰ ਆਪਾਂ ਦੂਰ ਹੀ ਕਰਨੀ ਆ। ਕੱਲ੍ਹ ਆਪਾਂ ਪਹਾੜ ਕਰ ਗਏ ਸੀ ਸਾਰੇ, ਜਿੰਨੇ ਇੱਥੇ ਜ਼ਮੀਨ ਹੈਗੀ ਆ ਇਹ ਆਪਣੇ ਜਾਣਕਾਰਾਂ ਦੀ ਜ਼ਮੀਨ ਹੈ। ਸੋ ਆਪਾਂ ਇੱਧਰ ਉਹਨਾਂ ਦੇ ਵਾਹਣ ਆਏ ਸੀਗੇ। ਸੋ ਆਪਾਂ ਲਿਆਏ ਜੀ ਟਰੈਕਟਰ ਦੇ ਅੰਦਰ ਕਾਫੀ ਚੇਂਜ ਕੀਤੇ ਆ। ਕੁਛ ਕੰਮ ਤੁਹਾਨੂੰ ਦਿਖ ਵੀ ਰਿਹਾ ਹੈਗਾ ਪਿਛਲੀ ਵੀਡੀਓ, ਜਿਹੜੇ ਮੇਰੇ ਵੀਰ ਦੇਖ ਰਹੇ, ਜਿਹੜੇ ਨਵੇਂ ਆ ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਪੁਰਾਣੀ ਵੀਡੀਓਜ਼ ਦੇਖ ਲੈਣ। ਅਤੇ ਆਪਾਂ ਨਵੇਂ ਚੇਂਜਿਸ ਲੈ ਕੇ ਆਏ ਹਾਂ। ਅੱਜ ਤੁਹਾਨੂੰ ਦਿਖਾਵਾਂਗੇ ਜੀ ਹੈਰੋਂ 'ਤੇ ਪਰਫੋਰਮੈਂਸ, ਠੀਕ ਹੈ ਜੀ। ਅਤੇ ਹੋਪ ਕਰਦਾ ਵਾਂ ਕਿ ਸਾਰਿਆਂ ਨੂੰ ਵਧੀਆ ਲੱਗੇਗੀ। 5210 ਕਾਫੀ ਮਾਡਲ ਇਹ ਜਿਹੜਾ ਹੈ ਵਿਕ ਰਿਹਾ, ਮੇਰੀ ਜਾਣਕਾਰੀ 'ਚ ਕਾਫੀ ਮੁੰਡਿਆਂ ਨੇ ਵੀ ਲਿਆ। ਅੱਗੇ ਵੈਸੇ ਵੀ ਮਤਲਬ ਸੇਲ ਇਹਦੀ ਕਾਫੀ ਅੱਪ ਹੈ, 5310 ਨਾਲੋਂ ਜ਼ਿਆਦਾ ਅੱਪ ਜਾ ਰਿਹਾ ਇਸ ਟਾਈਮ। ਅਤੇ ਵੈਸੇ ਮੈਨੂੰ ਕਈਆਂ ਨੇ ਸੁਜੈਸਟ ਕੀਤਾ ਕਿ ਤੁਸੀਂ 4x4 ਲੈਂਦੇ, ਪਰ ਬਾਈ ਮੇਰੇ ਕੰਮ 'ਚ 4x4 ਦੀ ਐਡੀ ਨੀਡ ਹੈ ਨਹੀਂ, ਕਿਉਂਕਿ ਐਡਾ ਹੈਵੀ ਕੰਮ ਮੇਰਾ ਹੈ ਨਹੀਂ। ਲਾਈਟ ਜਿਹਾ ਕੰਮ ਹੈ, 8-8 ਦੀ ਆਪਾਂ ਹੈਰੋ ਚਲਾਉਂਦੇ ਹਾਂ ਇੱਥੇ ਰੇਤਲੀਆਂ ਜ਼ਮੀਨਾਂ, ਠੀਕ ਹੈ। ਅਤੇ 11 ਕਲਟੀਵੇਟਰ ਚਲਾਉਂਦਾ, ਹਾਲਾਂਕਿ ਕਲਟੀਵੇਟਰ ਅਪਗ੍ਰੇਡ ਕਰਨੇ ਆ, ਹੈਰੋ ਤਾਂ ਨਹੀਂ ਕਰਾਂਗੇ ਹਲੇ, ਹੈਰੋ ਤਾਂ ਹੁਣੇ ਲਏ ਆਪਾਂ। ਅਤੇ ਹੈਰੋ ਇਹ ਹਰਿਆਣੇ ਵਾਲੀ ਹੈਰੋ ਹੈ ਬਾਈ, ਇਹ ਹੁੱਕ 'ਚ ਪੈ ਕੇ ਵੀ ਵਗਦੀ ਹੈ, ਆਹ ਹੁੱਕ ਵਾਲੀ ਹੈ, ਅਤੇ ਡਰਾਬਾਰ 'ਚ ਪੈ ਕੇ ਵੀ ਵਗਦੀ ਹੈ। ਹੁੱਕ 'ਚ ਇਸ ਕਰਕੇ ਨਹੀਂ ਵਾਹ ਰਿਹਾ ਮੈਂ ਨਾ, ਥੋੜ੍ਹਾ ਜਿਹਾ ਹਿਸਾਬ ਨਹੀਂ ਹੈਗਾ ਹੁੱਕ ਵਾਲੀ ਦਾ, ਅਤੇ ਇਹ ਬਾਅਦ 'ਚ ਕਦੀ ਐਕਸਪੈਰੀਮੈਂਟ ਕਰਾਂਗੇ ਇਹਨੂੰ। ਅਤੇ ਇੰਨੀ ਖੁੱਲ੍ਹੀ ਹੋਈ ਆਪਾਂ ਹੈਰੋ, ਠੀਕ ਹੈ ਜੀ, ਇਹ ਹੈਗੀ ਹੈ ਹਰਿਆਣੇ ਵਾਲੇ ਦੇ ਹਿਸਾਬ ਨਾਲ। ਇਹ ਬਾਈ ਜੀ ਬਸ ਨਾ ਪਿਛਲੀ 2 ਕਿੱਲੀਆਂ ਛੱਡ ਕੇ ਆਹ ਲਾਸਟ ਕਿੱਲੀ ਇਹ 'ਚ ਹੀ ਵਗਦੀ ਹੈ ਬਸ, ਇਸ ਤੋਂ ਪਿੱਛੇ ਵਾਹਣ ਦਾ ਕੋਈ ਫਾਇਦਾ ਨਹੀਂ ਹੈ ਸੈਰੋ ਨੂੰ। ਬਹੁਤ ਜ਼ਿਆਦਾ ਪਟਾਈ ਕਰਦੀ ਆ, ਫਿਰ ਜਿਹੜੀ ਕਹਿੰਦੇ ਨਾ ਲੈਵਲ ਆ ਜ਼ਮੀਨ ਦਾ ਉਹ ਬਿਲਕੁਲ ਖਰਾਬ ਕਰ ਦਿੰਦੀ ਆ। ਸੋ ਇਹ ਇੰਨੀ ਕੀ ਵਗਦੀ ਆ, ਇਹ ਮੈਕਸੀਮਮ ਇੰਨੀ ਖੋਲ੍ਹ ਕੇ ਵਾਹ ਲਓ ਜਾਂ 1 ਕਿੱਲੀ ਹੋਰ ਖੋਲ੍ਹ ਲਓ ਬਸ, ਇਸ ਤੋਂ ਜ਼ਿਆਦਾ ਨਾ ਹੀ ਖੋਲ੍ਹੋ ਤਾਂ ਬੈਟਰ ਹੁੰਦਾ। ਬਾਕੀ ਹੁਣ ਮੈਂ ਵਾਹਨਾ ਖੇਤ, ਤੁਹਾਨੂੰ ਜੋ ਇਹ 'ਚ ਮੈਂ ਅੱਗੇ ਕਰਾਇਆ ਮਿਊਜ਼ਿਕ ਸਿਸਟਮ 'ਚ ਅਪਗ੍ਰੇਡ ਕਰਾਇਆ ਬਾਈ, ਵੋਕਲ ਥੋੜ੍ਹੀ ਇਨਕਰੀਜ਼ ਕਰਾਈ ਆ, ਮਤਲਬ ਵਧੀਆ ਕਰਾਈ ਆ, ਉਹਦਾ ਸਪੀਕਰ ਇਨਕਰੀਜ਼ ਕੀਤੇ ਆਪਾਂ, 2 ਸਪੀਕਰ ਹੋਰ ਐਡ ਕੀਤਾ, ਇੱਕ ਐਂਪ ਐਡ ਕੀਤਾ, ਉਹ ਮੈਂ ਤੁਹਾਨੂੰ ਦੱਸੂੰਗਾ ਬਾਅਦ 'ਚ। ਅਤੇ ਫਿਲਹਾਲ ਆਪਾਂ ਆਉਂਦੇ ਹਾਂ ਅਤੇ ਤੁਹਾਨੂੰ ਦਿਖਾਉਣਾ ਵੀ ਇਹ ਕਿਵੇਂ ਦੀ ਪਰਫੋਰਮੈਂਸ ਦਿੰਦਾ ਹੈ। ਹਾਂਜੀ ਬਾਬਿਓ, ਮੈਂ ਲੱਗਾ ਟਰੈਕਟਰ ਸਟਾਰਟ ਕਰਨ, ਇਸ ਤੋਂ ਬਾਅਦ ਮੇਰੇ ਬੋਲਣ ਦਾ ਤਾਂ ਕੋਈ ਫਾਇਦਾ ਨਹੀਂ ਕਿਉਂਕਿ ਇਹਨੇ ਸੁਣ ਨਹੀਂ ਦੇਣਾ। ਅਤੇ ਫਿਲਹਾਲ ਤੁਸੀਂ ਆਹ ਦੇਖ ਲਓ ਜੀ, RPM 'ਤੇ ਮੈਂ ਵਾਹਾਂਗਾ ਬਾਈ 1700 'ਤੇ, 1600-1700 'ਤੇ ਮੈਂ ਵਾਹੁੰਦਾ ਹੁੰਦਾ। ਅਤੇ ਹੈਰੋ ਤੁਸੀਂ ਦੇਖ ਲਓ 19 ਕਿੱਲੀ ਹੋਈ ਆ, ਆਹ ਲਾਤਾ ਆਪਾਂ ਪਹਿਲਾ ਹਾਈ, ਠੀਕ ਹੈ ਜੀ। RPM ਮੈਂ ਸੈੱਟ ਕਰ ਦੇਣੇ ਆ ਜੀ, ਲਓ ਬਾਬੇ ਦਾ ਨਾਮ, ਲਓ ਬਾਬੇ ਉਹ ਪਹਿਲਾ ਗੇੜਾ ਇੱਕ ਤੁਹਾਨੂੰ ਲਗਾ ਕੇ, ਮਤਲਬ ਗੇੜਾ ਮੈਂ ਲਾ ਕੇ ਦਿਖਾਤਾ ਤੁਹਾਨੂੰ, ਤੁਸੀਂ ਸਮਝ ਗਏ ਹੋਗੇ ਵੀ ਇਹ ਕਿੰਨਾ RPM ਤੋੜਦਾ ਵਾ। ਅਤੇ ਇਹ ਇਹਦੀ ਦੋਰ ਦੀ ਸਫਾਈ ਆਉਂਦੀ ਆ ਵੀ ਹੈਰੋਂ ਦੀ, ਠੀਕ ਹੈ। ਬਾਕੀ ਟਰੈਕਟਰ ਨੂੰ 8-8 ਦੀ ਹੈਰੋਂ ਦੀ ਕੋਈ ਪਰਵਾਹ ਨਹੀਂ ਹੈ। ਮੈਂ ਹਾਲੇ ਸੋਚਦਾ ਕਿ ਆਪਾਂ ਥੋੜ੍ਹੀ ਜਿਹੀ ਗਲਤੀ ਕਰ ਲਈ, ਆਪਾਂ 10 ਦੀ ਹੈਰੋ ਬਣਵਾ ਸਕਦੇ ਸੀ। ਸੋ ਮੈਂ ਜੀ ਇਹਨੂੰ ਦੂਰ ਕਰ ਲਾਂ, ਫਿਰ ਕਰਦਾ ਤੁਹਾਡੇ ਨਾਲ ਗੱਲ, ਬਣੇ ਰਹੋ ਵੀਡੀਓ ਦੇ ਨਾਲ। ਹਾਂਜੀ ਬਾਬੇ ਉਹ ਉੱਧਰ ਕਰਤੀ ਸੀ ਦੂਰ ਜੀ, ਸਾਰਿਆਂ 'ਚ ਕਰਤੀ ਸੀ। ਐਕਚੁਅਲ 'ਚ ਮੈਂ ਇਕੱਲਾ ਸੀ, ਟਾਈਮ ਘੱਟ ਸੀਗਾ ਤਾਂ ਵਲੌਗ ਮੈਂ ਉੱਥੇ ਮੈਂ ਸ਼ੂਟ ਨਹੀਂ ਕੀਤਾ। ਇਹ ਵੱਡਾ ਭਰਾ ਆ ਗਿਆ ਆਪਣਾ, ਅਤੇ ਹੁਣ ਬਾਕੀ ਦਾ ਕੰਮ ਇਹ ਕਰੂਗਾ, ਆਪਾਂ ਥੋੜ੍ਹੀ ਦੇਰ ਰੈਸਟ ਕਰਾਂਗੇ। ਹਾਂ ਪਹਿਲਾਂ ਵਾਈਡ ਐਂਗਲ 'ਚ ਬਣਾ ਰਿਹਾ ਸੀ, ਹੁਣ ਦੇਖੋ। ਸੋ ਹੁਣ ਇਹ ਹੈ ਜੀ, ਪਹਿਲਾਂ ਇਹਨੂੰ ਵਾਹ ਗਏ ਸੀ ਆਪਾਂ,
ਪਾੜ ਮਾਰ ਗਏ ਸੀ ਪਾੜ ਤੋਂ ਬਾਅਦ ਬੜੇ ਦਿਨ ਬਾਅਦ ਇੱਧਰ ਦਾ ਗੇੜਾ ਲੱਗਾ ਆਪਣਾ ਅਤੇ ਹੁਣ ਇਹਨੂੰ ਦੋਰ ਕਰਨੀ ਆ 3 ਕਿੱਲੇ ਇੱਥੇ ਇੱਕ ਆਹ ਵਾ ਜੀ ਉਹ ਮੂੰਹ ਜੇ ਤੋਂ ਪਰਾਂ ਪਰਾਂ ਜਾ ਇਹ ਚਬੱਚੇ ਜੇ ਤੋਂ ਨਾ ਚਬੱਚਾ ਇਹਦੇ ਲਾਗੇ ਕਿੱਲਾ ਇਹ ਆ 2 ਕਿੱਲੇ ਉਹ ਆ ਜੀ ਪਰਾਂ ਵਾਲੇ ਇਹ ਦੂਰ ਕਰਨੇ ਆ ਜੀ ਉਸ ਤੋਂ ਬਾਅਦ ਉਹ ਸਫੇਦੇ ਕੱਟ ਰਹੇ ਆ ਉੱਥੇ 1 ਕਿੱਲਾ ਉਹ ਦੂਰ ਕਰਨਾ ਪਾੜ ਗੱਲ ਕਰ ਗਏ ਸੀ ਉਹਨੂੰ ਸੋ ਬਾਬੇ ਪਹਿਲਾਂ ਆਪਾਂ ਕੱਲ੍ਹ ਵਾਲੀ ਗੱਲ ਕਲੀਅਰ ਕਰ ਲੈਂਦੇ ਹਾਂ ਜੋ ਆਪਣੀ ਮਿਊਜ਼ਿਕ ਸਿਸਟਮ ਦੇ ਰਿਲੇਟਡ ਸੀਗੀ ਮੈਂ ਕੀ ਅਪਗ੍ਰੇਡ ਕਰਾਏ ਆ ਜਿਵੇਂ ਕਿ ਪੁਰਾਣੀ ਵੀਡੀਓ ਜਿਹੜੇ ਮੇਰੇ ਵੀਰਾਂ ਦੇਖੀ ਹੋਈ ਆ ਉਹਨਾਂ ਨੂੰ ਪਤਾ ਹੈ ਕਿ ਮੈਂ 2 ਸਬਵੂਫਰ 4 ਸਪੀਕਰ ਲਾਏ ਸੀਗੇ ਅਤੇ 2 ਐਂਪ ਲੱਗੇ ਸੀ ਇਹਦੇ ਅੰਦਰ 1 ਮੋਨੋ 1 ਸਟੀਰੀਓ ਐਂਪ ਜਿਹਨੂੰ ਆਪਾਂ 4 ਚੈਨਲ 2 ਚੈਨਲ ਐਂਪ ਕਹਿ ਦਿੰਦੇ ਹਾਂ ਅਤੇ ਵਧੀਆ ਚੱਲ ਰਿਹਾ ਸੀਗਾ ਪਰ ਕੀ ਸੀਗਾ ਕਿ ਜਦੋਂ ਨਾ ਟਰੈਕਟਰ ਲੰਘ ਜਾਂਦਾ ਸੀ ਨਾ ਬਾਈ ਸਾਈਡਾਂ 'ਚ ਨਹੀਂ ਸੀ ਵੋਕਲ ਸੁਣਦੀ ਹੁੰਦੀ ਸਾਈਡਾਂ 'ਚ ਨਹੀਂ ਮਤਲਬ ਉਹ ਸਰਾਊਂਡਿੰਗ ਟਾਈਪ ਨਹੀਂ ਸੀ ਆਉਂਦਾ ਹੁੰਦਾ ਜਿਹੜਾ ਮਜ਼ਾ ਆਉਣਾ ਚਾਹੀਦਾ ਨਾ ਸੋ ਮੈਂ ਕੀ ਕੀਤਾ ਬਾਈ ਇਹ ਸੋਨੀ ਦੇ ਤੇ ਲੱਗੇ ਹੋਏ ਸੀ ਇਹਦੇ ਨਾਲ ਮੈਕਸਲ ਕੰਪਨੀ ਆ ਵੀਰ ਨਵੀਂ ਆਈ ਆ ਉਹਦੇ 2 ਸਪੀਕਰ ਲਵਾਤੇ 4 ਇੰਚੀ ਦੇ ਇੱਕ ਇੱਧਰ ਇੱਕ ਪਰਾਂ ਇਹ ਜਾਲੀ ਕਿਸੇ ਹੋਰ ਦੀ ਆ ਇਹ ਮੈਕਸਲ ਦੀ ਆਈ ਨਹੀਂ ਸੀ ਓਰੀਜਨਲ ਸੋ ਇਹ ਇਹਦੇ 'ਚ ਟਿਊਟਰ ਵੀ ਆ ਸਪੀਕਰ ਵੀ ਆ ਠੀਕ ਹੈ ਜੀ ਇਹ ਤੁਸੀਂ ਦੇਖ ਲਓ ਮੈਕਸਲ ਦੇ ਲੱਗੇ ਹੋਏ ਆ ਬਹੁਤ ਵਧੀਆ ਕੁਆਲਿਟੀ ਆ ਸੋ ਇਹ ਕੰਮ ਕਰਾਇਆ ਸੀ 1 ਐਂਪ ਹੋਰ ਰਖਵਾਤਾ ਕਿਉਂਕਿ 6 ਸਪੀਕਰ ਹੋ ਗਏ ਸੀਗੇ ਅਤੇ 4 ਚੈਨਲ ਐਂਪ ਮੈਨੂੰ ਕੋਈ ਵਧੀਆ ਮਿਲ ਨਹੀਂ ਰਿਹਾ ਹਾਲੇ ਕਿਉਂਕਿ ਮੈਂ ਸਾਊਂਡ ਬੈਰੀਅਰ ਦਾ ਹੀ ਲਾਉਣਾ SNB ਦਾ ਅਤੇ ਪਹਿਲਾਂ ਵੀ ਮੇਰੇ ਕੋਲ SNB ਦਾ ਹੀ ਲੱਗਾ ਹੋਇਆ ਜਿਹਦੇ ਕਰਕੇ ਕਿ ਮੈਨੂੰ ਕਾਫੀ ਕੁਆਲਿਟੀ ਪਸੰਦ ਆਈ ਹੁਣ SNB ਦਾ ਮੰਗਾਇਆ ਹੋਇਆ ਜਦ ਆਊਗਾ ਸੀਜ਼ਨ ਤੋਂ ਬਾਅਦ ਹੁਣ ਖੋਲ੍ਹਾਂਗੇ ਹੁਣ ਨਹੀਂ ਖੋਲ੍ਹਣਾ ਇਹਨੂੰ ਅਤੇ ਆਹ ਆਪਣਾ ਬਈ ਸਟੀਰੀਓ ਦਾ ਬਕਸਾ ਇਹ ਅੱਜ ਹੀ ਕਰਾਇਆ ਇਸ ਕਰਕੇ ਇਹਦੇ 'ਤੇ ਕੋਈ ਸਿਸਟਮ ਕੀਤਾ ਨਹੀਂ ਆਪਾਂ ਇਹਦਾ ਵੀ ਰੂਫ ਦਾ ਸਰਪ੍ਰਾਈਜ਼ ਆ ਰਿਹਾ ਹੁਣ ਜਲਦੀ ਬਸ ਇਹਨੂੰ ਕਰਾਂਗੇ ਬਸ ਆ ਸੀਜ਼ਨ ਦਾ ਚੱਕਰ ਪੈ ਰਿਹਾ ਵੀਰ ਵੀ ਸੀਜ਼ਨ ਦੇ ਚੱਕਰ 'ਚ ਨਾ ਆਪਾਂ ਖੋਲ੍ਹ ਨਹੀਂ ਸਕਦੇ ਟਰੈਕਟਰ ਨੂੰ ਛੱਤਰੀ ਵੀ ਖੋਲ੍ਹਣ ਦਾ ਟਾਈਮ ਨਹੀਂ ਅੱਜ ਛੋਟੀ ਜਿਹੀ ਇੱਕ ਪ੍ਰੋਬਲਮ ਸੀਗੀ ਛੱਤਰੀ ਵੀ ਨਹੀਂ ਖੋਲ੍ਹੀ ਆਪਾਂ ਐਂ ਹੀ ਬਸ ਇਹ ਸਿਸਟਮ ਕਰਾ ਲਿਆ ਕਿਉਂਕਿ ਇਹਦੇ 'ਚ ਨਾ ਦਿਖਦਾ ਨਹੀਂ ਸੀਗਾ ਠੀਕ ਹੈ ਜੀ ਬਾਲਾ ਉੱਪਰ ਚਿਪਕਾ ਦਿੱਤਾ ਸੀ ਪਹਿਲਾਂ ਅਸੀਂ ਅਤੇ ਦਿਖਦਾ ਨਹੀਂ ਸੀ ਇਹ ਕੇਸ ਮੈਨੂੰ ਜਿਹੜਾ ਆਪਣਾ ਬਾਈ ਆ ਵਿੱਕੀ ਕਾਰ ਕਲੱਬ ਵਾਲਾ ਰਵੀ ਉਹਨੇ ਕਈ ਵਾਰ ਕਿਹਾ ਸੀਗਾ ਕਿ ਯਾਰ ਥੋੜ੍ਹਾ ਜਿਹਾ ਨਾ ਇਹਨੂੰ ਬਕਸਾ ਬਣਵਾ ਲਾ ਆਪਾਂ ਥੱਲੇ ਨੂੰ ਕਰਕੇ ਲਾਵਾਂਗੇ ਪਰ ਮੇਰੇ ਕੋਲ ਟਾਈਮ ਨਹੀਂ ਸੀ ਹੁੰਦਾ ਸ਼ੋਰਟੇਜ ਸੀ ਕਾਫੀ ਟਾਈਮ ਦੀ ਅੱਜ ਆਪਾਂ ਇਹ ਵੀ ਕਰਾ ਦਿੱਤਾ ਜੀ ਠੀਕ ਹੈ ਜੀ ਅਤੇ ਇਹਦੇ ਅੰਦਰ ਹੁਣ 3 ਐਂਪ ਲੱਗ ਗਏ ਆ ਜੀ 2 2 ਚੈਨਲ ਆ ਅਤੇ 1 ਮੋਨੋ ਹੈ ਜੀ ਠੀਕ ਹੈ ਆ ਸ਼ੀਸ਼ੇ ਲਵਾਏ ਸੀਗੇ ਆਹ ਸਾਈਡ 'ਤੇ ਇੱਕੋ ਸ਼ੀਸ਼ਾ ਰਹਿ ਗਿਆ ਪਰਲੇ ਵਾਲਾ ਟੁੱਟ ਗਿਆ ਜੀ ਇਹ ਜਿਹੜੇ ਮੈਂ ਸਾਰਿਆਂ ਨੂੰ ਰਿਕਮੈਂਡ ਕਰਾਂਗਾ ਜਿਹੜੇ ਵੀਰ ਛੱਤਰੀ 'ਤੇ ਸ਼ੀਸ਼ਾ ਲਾਉਂਦੇ ਨਾ ਆਹ ਲੋਹੇ ਵਾਲੇ ਪਾਈਪ ਨਾਲ ਲਾਇਓ ਬਹੁਤ ਪਤਲੇ ਅਤੇ ਬੇਕਾਰ ਪਾਈਪ ਆ ਇਹ ਬਿਲਕੁਲ ਨਹੀਂ ਚੱਲਦੇ ਠੀਕ ਹੈ ਜੀ ਇਹ ਨਾਲ ਦੇ ਨਾਲ ਹੀ ਟੁੱਟ ਗਿਆ ਸੀਗਾ ਥੋੜ੍ਹੇ ਦਿਨ ਜੀ ਥੋੜ੍ਹੇ ਦਿਨ ਕਿ ਕੱਲ੍ਹ ਹੀ ਟੁੱਟਿਆ ਹਲੇ ਹਫ਼ਤਾ ਪਹਿਲਾਂ ਲਵਾਏ ਸੀਗੇ ਵਾਈ ਕੀਤੀ ਹੈ ਬਸ ਟੁੱਟ ਗਿਆ ਅਤੇ ਇੱਕ ਇਹ ਕੰਮ ਆਪਾਂ ਨਿਬੇੜਤਾ ਕੁਝ ਥੱਲਿਓ ਐਂਪ ਉਂਪ ਪਹਿਲਾਂ ਥੱਲੇ ਲੱਗੇ ਹੋਏ ਸੀ ਸਾਰੇ ਚੱਕ ਕੇ ਛੱਤਰੀ ਦੇ ਅੰਦਰ ਕਰਤੇ ਕਿਉਂਕਿ ਬਾਈ ਜਿਨ੍ਹਾਂ ਦੇ ਵੀ ਐਂਪ ਬਾਹਰ ਲੱਗੇ ਹੋਏ ਨਾ ਜਿਹੜੇ ਤਾਂ ਵੀਰ ਦੂਸਰੇ ਯੂਜ਼ ਕਰਦੇ ਸਿਸਟਮ ਹੈਂਡਮੇਡ ਬਣੇ ਹੋਏ ਐਲੂਮੀਨੀਅਮ ਦੀ ਪੇਟੀ ਵਾਲੇ ਉਹਨਾਂ ਨੂੰ ਤਾਂ ਚਲੋ ਕੋਈ ਚੱਕਰ ਨਹੀਂ ਆ ਜਿਨ੍ਹਾਂ ਦੇ ਬਈ ਕੁਆਲਿਟੀ ਵਾਲੇ ਐਂਪ ਲੱਗੇ ਹੋਏ ਨੇ ਸੋਨੀ ਪਾਇਨੀਅਰ ਇੱਦਾਂ ਉੱਦਾਂ ਲਾਉਂਦੇ ਆ ਬਈ ਉਹ ਛੱਤਰੀ ਦੇ ਅੰਦਰ ਹੀ ਆ ਲੁਕਾ ਕੇ ਪੇਟੀ ਦੇ ਅੰਦਰ ਕਿਸੇ ਤਰੀਕੇ ਨਾਲ ਲਾਇਆ ਕਰੋ ਕਿਉਂਕਿ ਬਾਹਰ ਹੁਣ ਆ ਗਿਆ ਜੀ ਠੰਡਾ ਦਾ ਮੌਸਮ ਅੱਗੇ ਪੈਣੀ ਓਸ ਓਸ ਦੇ ਅੰਦਰ ਨਾ ਕਾਰਬਨ ਜੰਮਣਾ ਸਟਾਰਟ ਹੋ ਜਾਂਦਾ ਟਰਮੀਨਲਾਂ 'ਚ ਫਿਰ ਉਹ ਖਰਾਬ ਕਰਦਾ ਵਾ ਹਾਲਾਂਕਿ ਸੋਨੀ ਵਾਲੇ 'ਚ ਆ ਗਿਆ ਸੀ ਕਾਰਬਨ ਇਹਨੂੰ ਮੈਂ ਤਾਂ ਹੀ ਡੱਬਾ ਬਣਵਾਇਆ ਮੇਨ ਇਹਦਾ ਕੋਈ ਰੀਜ਼ਨ ਨਹੀਂ ਸੀ ਹੋਰ ਮੈਨੂੰ ਇੰਸਟਾਗ੍ਰਾਮ 'ਤੇ ਵੀ ਫੋਲੋ ਕਰ ਲਿਓ ਜਿਹੜੇ ਰੀਲਸ ਦੇਖਦੇ ਆ ਉਹਨਾਂ ਨੂੰ ਪਤਾ ਹੈ ਕਿ ਮੈਂ ਪੁਲਿਸ ਲਾਈਟ ਵੀ ਲਵਾਤੀ ਸੀ ਇਹਦੇ 'ਚ ਅਤੇ ਥੱਲੇ ਵੀ 1 ਲਾਈਟ ਲਵਾਤੀ ਸੀ ਆਹ ਟੇਪਿੰਗ ਦਾ ਕੰਮ ਕਰਾਤਾ ਜੀ ਆਪਣਾ ਪੁਰਾਣਾ ਏਰੀਆ ਪਿਛੋਕੜ ਜਿਹੜਾ ਆਪਣਾ ਏਰੀਆ PB06 ਮਾਝੇ ਵਾਲੇ ਇਹ ਹੈ ਜੀ ਆਪਣਾ ਗੁਰਦਾਸਪੁਰ ਏਰੀਆ ਵੱਜਦਾ PB06 ਉੱਥੇ ਦਾ ਆਪਣਾ ਕਿਹਨੂੰ ਏਰੀਆ ਕੋਡ ਕਹਿ ਦਿੰਦੇ ਜਿਹਨੂੰ ਆਪਾਂ ਜਿੱਦਾਂ ਵੀ ਆ ਅਤੇ ਇੱਕ ਇਹ ਟੇਪਿੰਗ ਦਾ ਕੰਮ ਕਰਾਇਆ ਸੀ ਇੱਕ ਪਿੱਛੇ ਆਪਾਂ ਆਹ ਚੀਜ਼ ਲਿਖਵਾਈ ਸੀ ਬਾਈ ਸਰੀਰ ਮਰਦਾ ਮਰ ਜੇ ਪਰ ਜ਼ਮੀਰ ਕਦੇ ਨਾ ਮਰੇ ਸੋ ਇਹਦੇ 'ਚ ਵੀ ਛੋਟੀ ਜਿਹੀ ਮਿਸਟੇਕ ਹੈਗੀ ਆ ਬਾਈ ਕਮੈਂਟਾਂ 'ਚ ਦੱਸਿਓ ਕੀ ਮਿਸਟੇਕ ਹੈ ਮਾਫੀ ਚਾਹੁੰਦਾ ਬਾਈ ਮੈਂ ਜਿਸ ਟਾਈਮ ਵਾਰਿਆ ਹੁੰਦਾ ਉਸ ਟਾਈਮ ਦੀਆਂ ਵੀਡੀਓਜ਼ ਲੋਕ ਬਹੁਤ ਮੰਗਦੇ ਨੇ ਪਰ ਮੈਂ ਨਹੀਂ ਬਣਾ ਪਾਉਂਦਾ ਮੇਰੀ ਉਹ ਗਲਤੀ ਹੈ ਗਲਤੀ ਵੀ ਕੀ ਮਜਬੂਰੀ ਹੋ ਜਾਂਦੀ ਹੈ ਵੀਰੇ ਕੋਈ ਆਸੇ ਪਾਸੇ ਨਹੀਂ ਹੁੰਦਾ ਬਣਾਉਣ ਵਾਲਾ ਸੋ ਨੈਕਸਟ ਟਾਈਮ ਤੋਂ ਆਪਾਂ ਖਿਆਲ ਕਰਾਂਗੇ ਕਿ ਜਲਦੀ ਤੋਂ ਜਲਦੀ ਜਿਵੇਂ ਵੀ ਕੋਈ ਵੀ ਆਪਾਂ ਨੂੰ ਕੰਮ ਮਿਲਦਾ ਹੈ ਇਸ ਚੀਜ਼ ਤੋਂ ਰਿਲੇਟਡ ਅਤੇ ਆਪਾਂ ਜ਼ਰੂਰ ਕਰਾਂਗੇ ਬਾਕੀ ਰਹੀ ਐਵਰੇਜ ਦੀ ਗੱਲ ਬਾਈ ਛੋਟੀ ਜਿਹੀ ਗੱਲ ਇਹ ਵੀ ਐਡ ਆਨ ਕਰਦਾ ਮੈਂ ਕਾਫੀ ਬੰਦੇ ਦੇ ਇਸ ਚੀਜ਼ 'ਤੇ ਮੈਸੇਜ ਵੀ ਆਉਂਦੇ ਫੋਨ ਵੀ ਆਏ ਆ ਕਿ ਬਾਈ ਐਵਰੇਜ ਕੀ ਦੇ ਰਿਹਾ ਵੀਰੇ ਮੇਰੇ ਕੋਲ 2.5 ਲੀਟਰ ਤੋਂ 3 ਲੀਟਰ ਤੱਕ ਕਿੱਲਾ ਹੈਰੋ 'ਚ ਖਿੱਚ ਰਿਹਾ ਇਹ ਕੋਈ ਬੜੀ ਗੱਲ ਨਹੀਂ 30 ਮਿੰਟ 'ਚ ਕਿੱਲਾ ਵਾ ਦਿੰਦਾ ਠੀਕ ਹੈ ਜੀ 8-8 ਦੀ ਮੇਰੇ ਕੋਲ ਹੈਰੋ ਹੈ ਅਤੇ ਹਰਿਆਣੇ ਦੀ ਬਣੀ ਹੋਈ ਪਹਿਲਾਂ ਦੱਸਦਾ ਬਈ ਹਰਿਆਣੇ ਦੀ ਬਣੀ ਹੋਈ ਹੈਰੋ ਹੈ ਉਹ ਖਾਸਾ ਜ਼ੋਰ ਲਵਾਉਂਦੀ ਹੈ ਟਰੈਕਟਰ ਦਾ ਹੁੱਕ 'ਚ ਵਾਉਂਦੇ ਆ ਉਹਨੂੰ ਆਪਾਂ ਡਰਾਵਰ ਔਰ ਹੁੱਕ 'ਚ ਦੋਨਾਂ 'ਚ ਵਗ ਜਾਂਦੀ ਉਹ ਅਤੇ ਉਹ ਖਾਸਾ ਜ਼ੋਰ ਲਵਾਉਂਦੀ ਹੈ ਕਰਾਂਗੇ ਚੇਂਜ ਉਹਨੂੰ ਪਰ ਹੁਣੇ ਸੀਜ਼ਨ ਹਟਾ ਲਈਏ ਅਤੇ 2.5 ਤੋਂ 3 ਲੀਟਰ ਤੇਲ ਖਾ ਰਿਹਾ ਜੀ ਇਹ ਹੈਰੋ ਦੇ ਅੰਦਰ ਅਤੇ ਕਿੱਲੇ ਪਿੱਛੇ ਅਤੇ 1/2 ਘੰਟੇ 'ਚ ਕਿੱਲਾ ਕੱਢ ਦਿੰਦਾ ਜੀ ਠੀਕ ਹੈ ਇੰਨਾ ਕੀ ਇਹਦਾ ਤੇਲ ਆ ਉਹੀ ਜੇ ਆਪਾਂ ਘੰਟੇ ਦੀ ਗੱਲ ਕਰੀਏ 6-6.5 ਲੀਟਰ ਦਾ ਤੇਲ ਹੈਗਾ ਐਵੇਂ ਨਹੀਂ ਮੈਂ ਨਹੀਂ ਕਹਿੰਦਾ ਵੀ ਜ਼ਿਆਦਾ ਨਹੀਂ ਖਾ ਰਿਹਾ ਜਾਂ ਘੱਟ ਨਹੀਂ ਖਾ ਰਿਹਾ ਠੀਕ ਹੈ ਬਾਈ ਵਾਜਿਬ ਜਿਹਾ ਹੈਗਾ ਇਸ ਤੋਂ ਬਾਅਦ ਤਾਂ ਬਾਈ ਸੁੰਘਾ ਹੀ ਲਓ ਫਿਰ ਤੇਲ ਠੀਕ ਹੈ ਜੀ ਜੇ ਇਸ ਤੋਂ ਘੱਟ ਖਵਾਉਣਾ ਫਿਰ ਤਾਂ ਸੁੰਘਣ ਵਾਲਾ ਟਰੈਕਟਰ ਲੱਭ ਲਓ ਕੋਈ ਠੀਕ ਹੈ ਇਹ ਵਧੀਆ ਹੈ ਜੀ ਕੋਈ
ਸੋ ਮਿਲਦੇ ਹਾਂ ਅਗਲੀ ਵੀਡੀਓ 'ਚ। ਵੀਡੀਓ ਬਹੁਤ ਲੰਬੀ ਹੋ ਗਈ ਆਲਰੇਡੀ, ਫਿਰ ਮਿਲਾਂਗੇ ਜਲਦੀ ਅਗਲੀ ਵੀਡੀਓ 'ਚ। ਇਹਦੀ ਪਰਫੋਰਮੈਂਸ ਦੇ ਜਿੰਨੀ ਵੀਡੀਓਜ਼ ਹੋਣਗੀਆਂ ਅਗਲੀਆਂ ਉਹੀ ਲੈ ਕੇ ਆਵਾਂਗੇ। ਜੋ ਜੋ ਆਪਾਂ ਕੰਮ ਕਰਨਾ ਸਰੋਂ ਬੀਜਣੀਆਂ ਉਸ ਸਾਈਡ, ਉੱਧਰ ਵਾਈ ਕਰਾਂਗੇ ਅਤੇ ਫਿਰ ਤੁਹਾਨੂੰ ਜ਼ਰੂਰ ਦਿਖਾਵਾਂਗੇ। ਠੀਕ ਹੈ ਜੀ, ਮਿਲਦੇ ਹਾਂ ਫਿਰ ਅਗਲੇ ਵੀਡੀਓ 'ਚ। ਰੱਬ ਰਾਖਾ ਜੀ ਸਾਰੇ ਮੇਰੇ ਵੀਰਾਂ ਨੂੰ। ਬਿਓ ਇਹ ਹੈ ਜੀ ਆਪਣੇ ਨੁੱਕਰੇ ਦੀ ਨਾਈਟ ਲੁੱਕ, ਸਾਹਮਣੇ ਉਹ ਨਹੀਂ ਬਣਨੀ ਵੀਡੀਓ ਕਿਉਂਕਿ ਲਾਈਟਾਂ ਬਹੁਤ ਤੇਜ਼ ਆ। ਹਾਂ ਤੁਸੀਂ ਦੇਖੋ ਥੱਲੇ ਗ੍ਰੀਨ ਆ, ਅੱਗੇ ਵਾਈਟ ਲਾਈਟ। ਠੀਕ ਹੈ ਜੀ, ਅਤੇ ਪਾਰਕਿੰਗ ਵੀ ਆਪਾਂ ਵਾਈਟ ਕਰ ਛੱਡੀ ਹੈ ਵਾਲੀ, ਉੱਪਰ ਪੁਲਿਸ ਲਾਈਟ ਲੱਗੀ ਹੈ ਜੀ ਵਾਈਟ ਲਾਈਟ। ਇਹ ਲੁੱਕ ਆਉਂਦੀ ਹੈ ਜੀ ਨਾਈਟ ਦੀ, ਅਤੇ ਇਹੀ ਆਪਾਂ ਲਾਸਟ ਸ਼ੋਅ 'ਚ ਤੁਹਾਨੂੰ ਦਿਖਾਉਣੀ ਸੀਗੀ। ਦੇਖੋ ਬਾਕੀ ਬਾਈ ਇੰਸਟਾਗ੍ਰਾਮ 'ਤੇ ਫੋਲੋ ਕਰ ਲਿਓ, ਮੈਂ ਰੀਲਾਂ ਰੋਜ਼ ਪਾਉਂਦਾ ਹੁੰਦਾ ਨਵੀਆਂ। ਸੋ ਜੋ ਵੀ ਪੁੱਛਣਾ ਵੀ ਹੁੰਦਾ, ਵੈਸੇ ਵੀ ਕੋਈ ਕੁਸ਼ਚਨ ਹੁੰਦਾ ਬਾਈ, ਉਹ ਮੈਨੂੰ ਇੰਸਟਾਗ੍ਰਾਮ 'ਤੇ ਹੀ ਮੈਸੇਜ ਕਰ ਦਿਆ ਕਰੋ, ਮੈਂ ਤੁਹਾਨੂੰ ਦੱਸ ਦਿਆ ਕਰਾਂਗਾ। ਠੀਕ ਹੈ, ਇਹ ਹੈ ਜੀ। ਸੋ ਚੰਗਾ ਜੀ, ਮਿਲਦੇ ਹਾਂ ਫਿਰ ਕਿਸੇ ਅਗਲੀ ਵੀਡੀਓ 'ਚ, ਅਤੇ ਅੱਜ ਲਈ ਬਸ ਇੰਨਾ ਹੀ। ਆ ਤੁਹਾਨੂੰ ਲਾਸਟ ਸ਼ੋਟ ਦਿਖਾਉਣਾ ਸੀਗਾ, ਇਹ ਆਪਾਂ ਤੁਹਾਨੂੰ ਦਿਖਾ ਛੱਡਿਆ। ਫਿਰ ਮਿਲਾਂਗੇ ਅਗਲੀ ਵੀਡੀਓ 'ਚ ਸਾਰਿਆਂ ਨੂੰ ਮੇਰੇ ਵੱਲੋਂ। ਫਿਰ ਜੀ ਸਤਿ ਸ਼੍ਰੀ ਅਕਾਲ ਜੀ, ਰੱਬ ਰਾਖਾ ਜੀ।